हाँ जी सत श्री अकाल जी साਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ YouTube ਚੈਨਲ ਤੇ ਦੇਸੀ ਮਕੈਨਿਕ ਸਿੱਧੂ ਤੇ ਅੱਜ ਆਪਣੇ ਕੋਲੇ ਆਈ ਆ ਹਾਂਡਾ ਅਕੋਰਡ 94 ਮਾਡਲ ਆ ਇਹ ਤੇ ਇਹਦੀ ਚੈੱਕ ਇੰਜਨ ਲਾਈਟ ਆਨ ਆ ਤੇ ਮਿਸਿੰਗ ਕਰਦੀ ਆ, ਜਿਵੇਂ ਮਿਸਫਾਇਰ ਕਰਦੀ ਆ ਨਾ, ਮਿਸਫਾਇਰ ਕਰਦੀ ਆ। ਤੇ ਇਹਦਾ ਕੋਡ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਚੈੱਕ ਕਰਨਾ ਤੇ ਕੀ ਪ੍ਰੋਬਲਮ ਆਪਣੀ ਨਿਕਲਦੀ ਆ। ਤੇ ਵੈਸੇ ਤਾਂ ਮੈਂ ਉੱਦਾਂ ਚੈੱਕ ਕਰ ਲਈ ਗੱਡੀ ਤੇ ਪਰ ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਚੈੱਕ ਕਰਨੀ ਆ ਤੇ ਕੀ ਇਹਦਾ ਪ੍ਰੋਬਲਮ ਕੀ ਹੈਗੀ ਆ। ਚਲੋ ਤੁਹਾਨੂੰ ਦੱਸਦਾ, ਮੈਂ ਕੈਮਰਾ ਇੱਧਰੋਂ ਕਰ ਲਾਂ, ਕੈਮਰਾਮੈਨ ਤੋਂ ਬਗੈਰ ਨਾ ਔਖਾ ਬਹੁਤ ਹੋ ਜਾਂਦਾ। ਹਾਂਜੀ ਆਪਾਂ ਇਹਦੇ ਆ ਗਏ ਦੂਜੀ ਸਾਈਡ, ਡਰਾਈਵਰ ਸਾਈਡ, ਪੈਸੇਂਜਰ ਸਾਈਡ ਨਾ ਇੱਥੇ ਥੱਲੇ ਇਹਦੇ ਆ ਹੈਗਾ ਬਲੂ, ਆ ਪਲੱਗ ਬਲੂ, ਆ ਜਿਹੜਾ 2 ਵਾਇਰ ਵਾਲਾ ਇਹ ਆਪਾਂ ਕੱਢ ਦੇਣਾ, ਕਿਤੇ ਨਹੀਂ ਉਧਰ ਜਾਂਦਾ, ਉਧਰੋਂ ਬਸ ਜਿਹੜਾ ਆ ਹੈਗਾ ਵਾ ਇਹ ਚੱਲ ਲੱਗਿਆ ਆਹ ਵਾਲਾ ਇੱਕ ਆਹ ਪਲੱਗ, ਇਹ 'ਚ 2 ਪਲੱਗ ਲੱਗਦੇ ਆ। ਇਹ ਦੋਨੇ ਹੀ ਵੈਸੇ ਖਾਲੀ ਆ ਇੱਧਰਲਾ ਆਪਾਂ ਕੱਢਣਾ ਵਾ ਜਿਹੜਾ 2 ਵਾਇਰ ਵਾਲਾ ਵਾ। ਇਹਨੂੰ 2 ਵਾਇਰ ਨੂੰ ਕੱਢ ਕੇ ਤੇ ਇਹਦੇ 'ਚ ਆਪਾਂ ਕੀ ਕਰਨਾ, ਇੱਦਾਂ ਜੰਪਰ ਵਾਇਰ ਲੈ ਲੈਣੀ ਆ, ਇੱਦਾਂ ਦੀ, ਇੱਦਾਂ ਵਾਇਰ ਲੈ ਲਓ ਕੋਈ ਵੀ, ਜਿਵੇਂ ਆ ਵਾਇਰ ਹੋ ਗਈ, ਵਾਇਰ ਦਾ ਪੀਸ ਲੈ ਲਓ ਟੋਟਾ। ਬਸ ਇਹਨੂੰ ਆਪਾਂ ਜੰਪਰ ਜਾਂ ਐਂ ਕਰਨਾ, ਇਹਨੂੰ ਦੋਨੇ ਦੋਨੇ ਸਾਈਡਾਂ ਨੂੰ ਕਨੈਕਟ ਜੋੜ ਦੇਣੀਆਂ ਇਹ ਤਾਰਾਂ ਆਪਸ ਵਿੱਚ। ਮੰਨ ਲਓ ਆਪਾਂ ਇਹਦੇ ਵਿੱਚ ਇੱਕ ਐਂ ਹੋ ਕੇ ਇੱਧਰ ਪਿਆ ਤੀ ਤੇ ਦੂਜਾ ਇਹਨੂੰ ਆਪਾਂ ਦੂਜੀ ਸਾਈਡ ਦੂਜਾ ਪੀਸ ਲਾ ਦੇਣਾ ਤਾਰ ਦਾ। ਹੱਥ ਨਾਲ ਲੋਡ ਨਹੀਂ ਆਉਂਦਾ। ਇੱਦਾਂ ਆਪਾਂ ਇਹਨੂੰ ਦੋਨਾਂ ਨੂੰ ਆਪਸ ਵਿੱਚ ਜੰਪ ਕਰ ਦੇਣਾ। ਸਰ ਸਿੰਪਲ ਵਾਇਰ ਲੈ ਲਓ ਤੁਸੀਂ, ਉਹਨੂੰ ਪੀਸ ਨੂੰ ਜੰਪ ਕਰ ਦਿਓ। ਉਸ ਤੋਂ ਬਾਅਦ ਹੁਣ ਆਪਾਂ ਇਹਦੀ ਜਿਹੜੀ ਲਾਈਟ ਆ ਉਹ ਕਰੂਗੀ ਬਲੈਂਕ, ਉਹਨੂੰ ਆਪਾਂ ਕਾਊਂਟ ਕਰਨਾ ਵੀ ਕਿੰਨੀ ਵਾਰੀ ਬਲੈਂਕ ਕਰਦੀ ਆ, ਬਸ ਓਨਾ ਆਪਣਾ ਕੋਡ ਆ ਜਾਣਾ। ਜਿੰਨੀ ਵਾਰੀ ਉਹ ਜਿੰਨੀ ਬਲੈਂਕ ਕਰੂਗੀ ਉਨੀ ਵਾਰੀ ਆਪਣਾ ਕੋਡ ਦੱਸੋਗੇ ਆਪਾਂ ਨੂੰ। ਆਪਾਂ ਡੋਰ ਕਰ ਲਿਆ ਬੰਦ, ਉਧਰ ਆਪਾਂ ਤਾਰ ਉਹ ਲੱਗੀ ਹੋਈ ਆ, ਠੀਕ ਹੈ ਜੀ। ਜੰਪਰ ਵਾਇਰ ਆਪਾਂ ਲਾਤੀ ਆ ਤੇ ਉਹ ਲਾ ਕੇ ਹੁਣ ਆਪਾਂ ਚਾਬੀ ਆਫ ਕਰਕੇ ਲਾਉਣੀ, ਉਹ ਚਾਬੀ ਆਫ ਕਰਕੇ ਹੁਣ ਆਪਾਂ ਇਹਦੀ ਲਾਈਟ ਆਪਾਂ ਗੇੜਨੀ ਆਨ ਹੋਊਗੀ, ਫਿਰ ਉਦੋਂ ਬਾਅਦ ਉਹ ਬਲਿੰਕ ਕਰੂਗੀ। ਦੇਖੋ ਹੁਣ ਇਹ 1 2 3 4 ਸਟਾਪ ਹੋ ਗਈ, 1 2 3 4। ਇਹਦਾ ਮਤਲਬ ਕੋਡ ਆਪਣਾ 4 ਕੋਡ ਆ, ਮਤਲਬ ਕਿ 4 ਕੱਲਾ ਸਿੰਗਲ ਨੰਬਰ ਹੀ ਆਉਂਦਾ ਇਹਦੇ ਕੋਡ ਜਿਹੜੇ ਪੁਰਾਣੀ ਗੱਡੀ ਦੇ, ਜਿਵੇਂ 4 ਨੰਬਰ ਆ। ਜੇ ਮੰਨ ਲਓ ਵੀ ਇਹ ਬਲੈਂਕ ਕਰਦੀ 1 ਵਾਰੀ ਜਾਂ 2 ਵਾਰੀ ਪਹਿਲਾਂ ਬਲੈਂਕ ਕਰਦੀ, ਫਿਰ 4 ਵਾਰੀ ਕਰਦੀ, ਜਿਵੇਂ ਹੁਣ 1 ਵਾਰੀ ਪਹਿਲਾਂ ਕਰਦੀ, ਹੁਣ ਜਿਵੇਂ ਇਹ ਕਰਦੀ ਆ ਪਰ ਇਹ ਟਾਈਮ ਲਾਉਂਦੀ ਆ। ਦੇਖੋ ਕਿੰਨੇ ਟਾਈਮ ਬਾਅਦ ਇਹ ਹੁਣ ਦੁਬਾਰਾ ਸਟਾਰਟ ਹੁੰਦੀ ਆ। ਜੇ ਮੰਨ ਲਓ ਵੀ ਕੋਡ 14 ਜੇ ਮੰਨ ਲਓ ਵੀ 14 ਹੁੰਦਾ ਜਾਂ 24 ਹੁੰਦਾ, ਉਹਨੇ ਫਿਰ ਇਹਨੇ ਕੀ ਕਰਨਾ ਸੀ, 1 ਵਾਰੀ ਬਲੈਂਕ ਕਰਕੇ ਥੋੜ੍ਹਾ ਕੁ ਚਿਰ ਵੇਟ ਕਰਕੇ ਫਿਰ ਦੁਬਾਰੇ 1 2 3 4 ਫਿਰ 4 ਵਾਰੀ ਬਲੈਂਕ ਕਰਨਾ ਸੀਗਾ, ਫਿਰ 14 ਬਣ ਜਾਣਾ ਸੀ। ਹੁਣ ਇਹ ਟਾਈਮ ਬਾਅਦ ਹੁਣ ਇਹ ਦੁਬਾਰਾ ਮਤਲਬ ਕਿ ਦੁਬਾਰਾ ਸਟਾਰਟ ਹੁੰਦੀ ਹੈ, ਜਿਵੇਂ ਦੁਬਾਰਾ ਜੋ ਚਿਰ ਬਾਅਦ ਕਰਦੀ ਆ। ਇਹਦਾ ਮਤਲਬ ਕਿ 4 ਵਾਰੀ ਬਲੈਂਕ ਕਰਦੀ ਆ, 4 ਕੋਡ ਆ 4। ਇਹਨੂੰ ਹੁਣ ਆਪਾਂ ਚਾਬੀ ਕਰਦੀ ਬੰਦ ਤੇ ਜਿਹੜਾ 4 ਕੋਡ ਹੈਗਾ ਵਾ ਉਹ ਇਹਦਾ ਹੈਗਾ ਆਪਣੇ ਕਰੈਂਕ ਸੈਂਸਰ ਦਾ, ਕਰੈਂਕ ਸ਼ਾਫਟ ਪੋਜੀਸ਼ਨ ਸੈਂਸਰ ਦਾ। ਉਹ ਇਹਦੇ ਜਿਵੇਂ ਹੁਣ ਨਵੀਆਂ ਗੱਡੀਆਂ ਦੇ ਤਾਂ ਲਾਉਂਦੇ ਆ ਅਲੱਗ-ਅਲੱਗ, ਜਿਵੇਂ ਅਲੱਗ ਹੁੰਦਾ ਸੈਂਸਰ, ਅਲੱਗ ਕੈਮ ਦਾ, ਅਲੱਗ ਕੈਮ ਆਪਣੀ ਕਰੈਂਕ ਦਾ ਅਲੱਗ, ਤੇ ਸਾਰੀਆਂ ਦੇ ਅਲੱਗ-ਅਲੱਗ ਹੁੰਦੇ। ਇਹਦੇ ਸਾਰਾ ਕੁਝ ਇਕੱਠਾ ਹੀ ਆ ਇਹਦੇ, ਕਿਉਂਕਿ ਇਹ ਡਿਸਟਰੀਬਿਊਟਰ ਵਾਲੀ ਆ। ਇਹਦਾ ਉਹ ਜਿਹੜਾ ਪੁਰਾਣੇ ਜ਼ਮਾਨੇ ਵਾਲਾ ਪੁਰਾਣੀਆਂ ਗੱਡੀਆਂ ਦੇ ਹੁੰਦਾ ਉਹ ਚੀਜ਼ ਆ। ਉਹ ਇਹਦਾ ਕੈਪ ਹੈ, ਇਹਦੇ ਵਿੱਚ ਇਹਦਾ ਰੋਟਰ ਹੁੰਦਾ, ਉਹ ਇਹਨੂੰ ਸਪਾਰਕ ਦਿੰਦਾ ਅਲੱਗ-ਅਲੱਗ, ਜਿਵੇਂ ਇਕੱਲੇ ਸਿਲੰਡਰ ਨੂੰ 4 ਵਾਇਰਾਂ ਜਾਂਦੀਆਂ। ਇਹਦੀ ਸਪਾਰਕਿੰਗ ਕੋਇਲ ਆ ਜਿਹੜੀ, ਇਗਨੀਸ਼ਨ ਕੋਇਲ ਵੀ ਕਹਿ ਦਿੰਦੇ ਇਹਨੂੰ। ਆ ਗਿਆ ਆਪਣਾ ਡਿਸਟਰੀਬਿਊਟਰ, ਇਹਦੇ ਵਿੱਚ ਕੈਪ ਹੁੰਦਾ, ਇਹਦੇ ਵਿੱਚ ਹੀ ਉਹ ਆਪਣਾ ਕਰੈਂਕ ਸੈਂਸਰ ਆ, ਵਿੱਚ ਹੀ ਇਹਦੇ 2 ਸੈਂਸਰ ਹੋਰ ਆ। ਇੱਕ ਟੌਪ ਡੈਡ ਸੈਂਸਰ ਆ, ਜਿਹੜਾ ਸਿਲੰਡਰ ਦੱਸਦਾ ਵੀ ਟੌਪ ਡੈਡ 'ਤੇ ਆ ਗਿਆ। ਤੇ ਕਿਉਂਕਿ ਇਹਨੇ
ਉਤੋਂ ਮੈਜਰ ਕਰਨਾ ਹੁੰਦਾ ਆਪਣਾ ਰਾਊਟਰ ਵਿੱਚੋਂ ਘੁੰਮਦਾ ਤਾਂ ਸਪਾਰਕ ਇਕੱਲੇ ਪੁਆਇੰਟ ਤੇ ਸਪਾਰਕ ਦਿੰਦਾ ਵਾ। ਇਹਦੇ ਵਿੱਚ ਹੀ ਇਹਦਾ ਇਗਨੀਸ਼ਨ ਮੋਜਲ ਹੁੰਦਾ। ਕਈ ਵਾਰੀ ਸਟਾਰਟ ਨਹੀਂ ਹੁੰਦੀ, ਮੰਨ ਲਓ ਗੱਡੀ ਕ੍ਰੈਂਕ ਹੋਈ ਜਾਂਦੀ, ਜਾਣੀ ਕਿ ਚਾਬੀ ਆਪਾਂ ਘੁਮਾਈ ਜਾਂਦੇ ਹਾਂ ਤੇ ਘੁੰਮਦੀ ਹੈਗੀ ਆ ਪਰ ਸਟਾਰਟ ਨਹੀਂ ਹੁੰਦੀ। ਉਹ ਜੇ ਕਰੰਟ ਦੀ ਪ੍ਰੋਬਲਮ ਹੋਵੇ ਤਾਂ ਮੋਸਟ ਲਾਈਕਲੀ ਜਿਹੜਾ ਉਹਦਾ ਇਗਨੀਸ਼ਨ ਮੋਜਲ ਕਹਿੰਦੇ ਆ ਉਹਨੂੰ, ਵੈਸੇ ਇਗਨੀਸ਼ਨ ਇਹਨੂੰ ਜ਼ਿਆਦਾ ਵੈਸੇ ਨੋਰਮਲ ਭਾਸ਼ਾ ਆਪਾਂ ਇਹਨੂੰ ਕਹਿੰਦੇ ਆ ਇਗਨਾਈਟਰ। ਉਹ ਛੋਟੀ ਜਿਹੀ ਡੱਬੀ ਜਿਹੀ ਹੁੰਦੀ ਆ, ਪੀਸ ਜਿਹਾ ਐਡਾ ਕੁ ਚੌਰਸ ਜਿਹਾ, ਅਤੇ ਜ਼ਿਆਦਾਤਰ ਉਹ ਖ਼ਰਾਬ ਹੁੰਦਾ ਇਹਦਾ ਜੇ ਸਟਾਰਟਿੰਗ ਦੀ ਪ੍ਰੋਬਲਮ ਹੋਵੇ। ਕੋਇਲ ਬਹੁਤ ਘੱਟ ਖ਼ਰਾਬ ਹੁੰਦੀ ਆ, ਪਰ ਕੋਇਲ ਵੀ ਹੋ ਜਾਂਦੀ ਆ, ਪਰ ਉਹ ਜ਼ਿਆਦਾਤਰ ਉਹ ਹੁੰਦਾ ਵਾ। ਅਤੇ ਹੁਣ ਇਹਦੀ ਹੈਗੀ ਆ ਪ੍ਰੋਬਲਮ, ਜਿਵੇਂ ਮਤਲਬ ਸਟਾਰਟਿੰਗ ਵੀ ਇਹਦੀ ਥੋੜ੍ਹੀ ਲੰਮੀ ਸੈਲਫ ਲੈਂਦੀ ਆ ਅਤੇ ਫਿਰ ਇਹ ਮਿਸਿੰਗ ਕਰਦੀ ਆ। ਮਿਸਫਾਇਰ ਜਦੋਂ ਆਪਾਂ ਰੇਸ ਦਿੰਦੇ ਹਾਂ ਉਦੋਂ ਫਟਫਟ ਕਰਕੇ ਬੰਦ ਵੀ ਹੋ ਜਾਂਦੀ ਹੈ ਅਤੇ ਜਾਣੀ ਕਿ ਜਿਵੇਂ ਪਰ ਸਿਲੰਡਰਾਂ ਦੀ ਮਿਸਫਾਇਰ ਨਹੀਂ ਹੈਗੀ। ਸਪਾਰਕਿੰਗ ਸਹੀ ਹੈ ਆਪਣੀ, ਸਪਾਰਕਿੰਗ ਆਪਾਂ ਚੈੱਕ ਕੀਤੀ ਸੀ, ਉਹ ਸਹੀ ਆ, ਉਹ ਕੋਈ ਪ੍ਰੋਬਲਮ ਨਹੀਂ ਗੀ। ਉਹ ਇਹਦੇ ਪਹਿਲਾਂ ਸੀਗੀ ਪ੍ਰੋਬਲਮ ਇਹਨੂੰ ਉਹਦੀ, ਅਤੇ ਉਹ ਆਪਾਂ ਇਹਦੇ ਬਦਲੇ ਵੀ ਸੀ। ਵਾਇਰਾਂ ਵੂਰਾ ਸਪਾਰਕ ਪਲੱਗ ਸਾਰੇ ਨਵੇਂ ਪਾਏ ਸੀਗੇ। ਹੁਣ ਇਹਦੀ ਉਹ ਸੈਂਸਰ ਦੀ ਪ੍ਰੋਬਲਮ, ਪਰ ਸੈਂਸਰ ਆ ਜਿਹੜਾ ਉਹ ਕੱਲਾ ਨਹੀਂ ਮਿਲਦਾ, ਕੱਲਾ ਅਲੱਗ ਨਹੀਂ ਚੇਂਜ ਹੁੰਦਾ, ਸਾਰਾ ਹੀ ਆਪਾਂ ਨੂੰ ਡਿਸਟਰੀਬਿਊਟਰ ਪੂਰਾ ਹੀ ਚੇਂਜ ਕਰਨਾ ਪਊਗਾ। ਅਤੇ ਇਹ ਆਪਾਂ ਨਵਾਂ ਆ ਗਿਆ ਪਾਰਟ ਆਪਣੇ ਕੋਲ, ਨਾਲੇ ਇਹ ਬਦਲਦੇ, ਨਾਲੇ ਆਪਾਂ ਇਹਦਾ ਵੈਲਵ ਕਵਰ ਦਾ ਗੈਸਕੇਟ ਪਾਉਣਾ ਵਾ, ਕਿਉਂਕਿ ਇਹਦੇ ਇਹ ਗੈਸਕੇਟ ਤਾਂ ਬਾਹਰੋਂ ਤਾਂ ਨਹੀਂ ਲੀਕ ਕਰਦਾ, ਜਾਂ ਅੰਦਰ ਇਹਦੇ ਸਪਾਰਕ ਪਲੱਗ ਵਾਲੇ ਉਹਦੇ ਵਿੱਚ ਜਿੱਥੇ ਸਪਾਰਕ ਪਲੱਗ ਹੁੰਦੇ ਆ ਉੱਥੇ ਇਹਦੇ ਓਇਲ ਜਾਂਦਾ ਵਾ, ਕਾਫੀ ਓਇਲ ਲੀਕ ਅੰਦਰ ਕਰਦਾ। ਉਹ ਤੁਹਾਨੂੰ ਦੱਸਦੇ ਆ, ਉਹਦੇ ਵੀ ਉਹ ਰਿੰਗ ਜਿਹੇ ਹੁੰਦੇ ਆ ਉਹ, ਅਤੇ ਉਹ ਉਹਦੇ ਵਿੱਚ ਉਹ ਪਾਉਂਦੇ ਆ ਆਪਾਂ, ਨਾਲੇ ਉਹ ਪਾਉਂਦੇ ਆ, ਨਾਲੇ ਆਪਾਂ ਬਦਲਦੇ ਹਾਂ, ਨਾਲੇ ਉਹ ਕਰਦੇ ਆ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਅਤੇ ਓਕੇ ਜੀ, ਮੈਂ ਕਰ ਲਾ ਮਾੜਾ ਜਿਹਾ ਖੋਲ੍ਹ ਲਾ। ਹੁਣ ਆਪਾਂ ਨੂੰ ਖੋਲ੍ਹਣਾ ਬਣਾ ਸਾਰਾ ਉੱਪਰ ਮੈਂ ਖੋਲ੍ਹਦੇ ਹਾਂ। ਇਹਦੇ 1 2 3 4 ਇਹਦੇ ਇਹ ਹੈਗੇ ਆ। ਇੱਕ ਆਪਾਂ ਵਾਇਰ ਆ ਲਾ ਦੇਣੀ ਆ ਅਤੇ ਆਹ ਪਾਸੇ ਕਰਕੇ, ਅਤੇ ਇਹਦੇ ਹੁੰਦੇ ਆ 3 ਜਿਹੜੇ 12 ਨੰਬਰ ਦੇ ਆ, 1 2 ਇੱਕ ਉਹਦੇ ਪਿਛਲੇ ਪਾਸੇ ਆ। ਇਹ ਸਾਰਿਆਂ ਨੇ ਇਹਨੇ ਬਾਹਰ ਨਿਕਲ ਜਾਣਾ। ਇਹਦੇ 2 ਪਲੱਗ ਆ। ਅਤੇ ਹੁਣ ਮੈਂ ਕੈਮਰਾਮੈਨ ਹੈ ਨਹੀਂ ਗਾ, ਅਤੇ ਮੈਂ ਖੋਲ੍ਹ ਕੇ ਫਿਰ ਤੁਹਾਨੂੰ ਅੱਗੇ ਜਿਹੜੀ ਚੀਜ਼ ਜ਼ਰੂਰੀ ਆ ਦੱਸਣ ਵਾਲੀ ਉਹ ਫਿਰ ਮੈਂ ਤੁਹਾਨੂੰ ਦੱਸਦਾ। ਬਾਕੀ ਤਾਂ ਐਡਾ ਉਹ ਨਹੀਂ ਹੈਗਾ, ਇਹਦਾ ਥੋੜ੍ਹਾ ਜਿਹਾ ਵੱਧ ਕੰਮ ਉਹ ਅੰਦਰੋਂ ਖੋਲ੍ਹਣਾ ਉਹ ਜ਼ਿਆਦਾ ਆ। ਉੱਪਰਲਾ ਇਕੱਲਾ ਕਵਰ ਦਾ ਗੈਸਕੇਟ ਇਕੱਲਾ ਪਾਉਣਾ ਤਾਂ ਉਹ ਨਹੀਂ, ਉਹ ਤਾਂ ਸਿੰਪਲ ਹੀ ਆ, ਜ਼ਿਆਦਾ ਨਹੀਂ ਹੈਗਾ। ਪਰ ਅੰਦਰੋਂ ਆਪਾਂ ਨੂੰ ਟੈਪਟਾਂ ਜਿਹੜੀਆਂ ਇਹਦੀਆਂ ਹੈਗੀਆਂ ਆਪਣੇ ਰੋਕਰ ਆਰਮਾਂ ਉਹ ਖੋਲ੍ਹਣੇ ਪੈਣੇ। ਉਹ ਖੋਲ੍ਹ ਕੇ ਉਹਦੇ ਅੰਦਰ ਉਹ ਰਿੰਗ ਜਾਂਦੇ ਆ, ਚਾਰ ਇੱਥੇ ਉੱਪਰ ਜਾਂਦੇ ਆ, 4 ਉਹਦੇ ਥੱਲੇ ਜਾਂਦੇ ਆ। ਅਤੇ ਉਹ ਤੁਹਾਨੂੰ ਦਿਖਾਉਣਾ ਮੈਂ, ਆਹ ਖੋਲ੍ਹ ਫਿਰ ਦਿਖਾਉਣਾ ਅੱਗੇ। ਓਕੇ ਹਾਂਜੀ, ਆਪਾਂ ਖੋਲ੍ਹ ਲਿਆ, ਅਤੇ ਆਹ ਇਹਦਾ ਹੈਗਾ ਜਿਹੜਾ ਗੈਸਕੇਟ ਇੱਥੇ ਜਾਂਦਾ, ਆਹ ਦੂਜੇ ਇੱਥੋਂ ਵਾਲੇ ਆ ਇੱਥੇ ਪੈਂਦੇ ਆ ਉਹ ਰਿੰਗ ਜਿਹੇ ਰੋੜ, ਅਤੇ ਇਹ ਇੱਥੋਂ ਵੀ ਇਹ ਜਾਂਦਾ ਹੁੰਦਾ ਇਹਦੇ ਵਿੱਚ, ਅਤੇ ਇੱਥੋਂ ਆਏ ਮੰਨ ਲਓ ਲੀਕ ਕਰ ਦਿੰਦਾ, ਇੱਥੋਂ ਦੀ ਜਾਂਦਾ, ਪਰ ਇੱਥੋਂ ਘੱਟ ਹੁੰਦਾ ਇਹਦੇ ਅੰਦਰ ਨਾ। ਤੁਹਾਨੂੰ ਮੈਂ ਦਿਖਾਉਣਾ ਜੇ ਇਸ ਇੱਥੋਂ ਦੀ ਉਹ ਦੇਖੋ, ਉਹ ਨਾ ਉਹ ਨਿਸ਼ਾਨ ਦੀਂਦਾ ਵਿੱਚ ਇਹਦੇ, ਇਹ ਜਗ੍ਹਾ 'ਤੇ ਇੱਥੇ ਦੇਖਿਆ ਟੱਕ ਜਾਂ ਤੁਹਾਨੂੰ ਫੀਲ ਹੁੰਦਾ ਦੀਂਦਾ ਵਾ ਉਹਦੇ ਵਿੱਚ, ਉਹ ਸੈਪਰੇਟ ਲੱਗਦਾ ਅੱਗੇ ਕਾ ਉੱਪਰਲੇ ਸੈਪਰੇਟ ਹੁੰਦਾ। ਉੱਥੇ ਇਹਦੇ ਵਿੱਚ ਉਹ ਰਿੰਗ ਹੁੰਦੇ ਆ। ਇਹ ਜ਼ਿਆਦਾਤਰ ਉੱਥੋਂ, ਕਿਉਂਕਿ ਉਹ ਚੇਂਜ ਨਹੀਂ ਕਰਦਾ ਕੋਈ, ਜਿਹੜਾ ਕਰਦੇ ਆ ਜਦੋਂ ਕਰਦੇ ਤਾਂ ਉੱਪਰਲੇ ਆਹ ਕਰ ਦਿੰਦੇ ਆ, ਆਹ ਕਰ ਦਿੰਦੇ ਜਿਹੜੀਆਂ ਹੈਗੀਆਂ ਉਹਦੇ ਉੱਪਰ ਇੱਥੇ ਹੋਣਗੀਆਂ ਜਿਹੜੀ ਸੀਗਾ, ਪਰ ਜਿਹੜੀਆਂ ਅੰਦਰਲੀਆਂ ਨਹੀਂ ਕਰਦਾ ਕੋਈ। ਅੰਦਰਲੀਆਂ ਲਈ ਆਪਾਂ ਨੂੰ ਆਹ ਖੋਲ੍ਹਣੇ ਪੈਣੇ ਆ, ਆਹ ਟੈਪਟਾਂ ਆਹ ਖੋਲ੍ਹ ਕੇ ਇਹਦੇ 1 2 3 4 5 6 7 8 ਆਹ 3 ਮਤਲਬ ਕਿ ਨਾਟ ਇਹਨੂੰ ਆਹ ਹੈਗੇ ਆ, ਇਹ ਸਾਰੇ ਆਹ ਖੋਲ੍ਹ ਕੇ ਸਾਰਾ ਲੈ ਜਾਣਾ ਉੱਪਰੋਂ, ਅਤੇ ਫਿਰ ਉਹ ਇਹਦੇ ਅੰਦਰਲੇ ਪਾਸੇ ਆ ਇੱਥੇ ਉਹ ਰਿੰਗ ਜਿਹੜੀ ਉਹ ਆਪਾਂ ਖੋਲ੍ਹਦੇ ਹਾਂ। ਤੁਹਾਨੂੰ ਮੈਂ ਖੋਲ੍ਹ ਕੇ ਫਿਰ ਦਿਖਾਉਣਾ। ਉਹਦੇ ਵਿੱਚੋਂ ਟੱਕ ਦੇ ਇਹਦੇ ਵਿੱਚ ਨਾ ਓਇਲ ਮੈਂ ਵੈਸੇ ਸਾਫ਼ ਕੀਤਾ ਵਾ, ਪਰ ਇਹਦੇ ਵਿੱਚ ਓਇਲ ਕਾਫੀ ਸੀਗਾ ਭਰਿਆ ਹੋਇਆ, ਕਾਫੀ ਜ਼ਿਆਦਾ, ਅਤੇ ਉਹ ਤੁਹਾਨੂੰ ਮੈਂ ਦਿਖਾਉਣਾ। ਇਹਨੂੰ ਖੋਲ੍ਹ ਲਾ, ਪਹਿਲਾਂ ਆਪਾਂ ਇਹ ਕਰ ਦਈਏ, ਫਿਰ ਆਪਾਂ ਬਦਲਾਂਗੇ, ਨਾਲ ਹੀ ਬਦਲ ਦਾਂਗੇ ਫਿਰ ਇੱਧਰੋਂ ਖੋਲ੍ਹ ਕੇ ਕਸਣ ਤੋਂ ਪਹਿਲਾਂ ਇਹਨੂੰ। ਅਤੇ ਆਹ ਖੋਲ੍ਹ ਲਾ, ਮੈਂ ਖੋਲ੍ਹ ਕੇ ਤੁਹਾਨੂੰ ਦਿਖਾਉਣਾ ਵਾ ਜਿਹੜੇ ਹੈਗੇ ਆ। ਹਾਂਜੀ, ਆਹ ਖੋਲ੍ਹ ਲਿਆ ਆਪਾਂ ਉੱਪਰੋਂ, ਜਿਹੜਾ ਸੀਗਾ ਕਿਹਨੂੰ ਕਹਿੰਦੇ ਆ, ਰੋਕਰ ਆਰਮ ਕਹਿੰਦੇ, ਟੈਪਟਾਂ ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ। ਅਤੇ ਇਹਦੀਆਂ ਆਹ ਨਾ ਉਹ ਇੱਥੋਂ ਓਇਲ, ਇੱਥੋਂ ਵਾਲੇ ਜਿਹੜੇ ਉਹ ਰਿੰਗਾਂ ਹੁੰਦੇ ਜਿਹੜੇ ਇੱਥੋਂ ਦੀ ਓਇਲ ਵਿੱਚ ਜਾਂਦਾ ਇਹਦੇ। ਇਹਨੂੰ ਆਪਣਾ ਸਾਫ਼ ਕਰਦੇ ਹਾਂ, ਅਤੇ ਉਹ ਤੁਹਾਨੂੰ ਮੈਂ ਦਿਖਾਉਣਾ ਜਿਹੜੇ ਹੈਗੇ ਆ। ਆਹ ਦੇਖੋ, ਆਹ ਵਾਲੇ
ਉਹ ਰਿੰਗ 4 ਇਹ ਹੁੰਦੇ ਆ ਇਹਦੇ। ਹੁਣ ਮੈਂ ਪੁੱਠਾ ਕਰਿਆ ਹੈ ਤੇ 4 ਆ ਉੱਪਰਲੇ ਹੁੰਦੇ ਆ। ਉਹ ਜ਼ਿਆਦਾਤਰ ਲੋਕ ਆਹੀ ਬਦਲ ਦਿੰਦੇ ਆ, ਗੈਸਕਟ ਬਦਲਤਾ ਤੇ ਆ ਉੱਪਰਲੀਆਂ 4 ਬਦਲ ਦਿੰਦੇ ਆ। ਇਹਨਾਂ ਨੂੰ ਨਹੀਂ ਬਦਲਦਾ ਕੋਈ। ਆ ਇੱਥੋਂ ਇਹ ਡਰਾਈ ਹੋ ਜਾਂਦੇ ਆ, ਹਾਰਡ ਹੋ ਜਾਂਦੇ ਸੁੱਕ ਕੇ, ਤੇ ਉਹ ਫਿਰ ਆਇਲ ਇੱਥੋਂ ਦੇ ਵਿੱਚ ਜਾਣ ਲੱਗ ਜਾਂਦਾ ਜਿਹੜਾ ਵਿੱਚ ਸਪਾਰਕ ਪਲੱਗਾਂ ਦੇ ਜਾਂਦਾ। ਤੇ ਆਹ ਇਹ ਹੁਣ ਪੁੱਠਾ ਪਿਆ ਵਾ ਸਾਈਡ। ਇਹਦੇ ਜਿਹੜੇ ਇੱਧਰਲੇ ਵਾਲੇ ਬੋਲਟ ਹੈਗੇ ਆ ਇਹ ਲੰਮੇ ਆ, ਜਿਵੇਂ ਵੱਡੀ ਜਿਹੜੇ ਆਹ ਇੱਧਰਲੇ ਜਿਹੜੇ ਆ 10 ਦੇ ਆ, ਦੂਜੇ ਸਾਰੇ ਆ 12 ਦੇ ਆ। ਆਹ ਮੇਨ ਜਿੱਥੇ ਕੈਮ ਚੱਲਦੀ ਆ ਇਹ ਲੰਮੇ ਵਾਲੇ ਇੱਧਰਲੀ ਸਾਈਡ ਆ, ਛੋਟੇ ਇੱਧਰ ਆ, ਦੂਜੇ ਪਾਸੇ 10 ਦੇ ਛੋਟੇ ਆ। ਚਲੋ ਆਹ ਹੁਣ ਚੇਂਜ ਕਰਦੇ ਆ, ਇਹ ਕਰਕੇ ਚੇਂਜ ਤੇ ਆਹ ਕਰਕੇ ਆਪਾਂ ਆਹ ਕਰਕੇ ਪਹਿਲਾਂ ਦੇਖ ਲਾਉਣੇ ਆ। ਉਧਰੋਂ ਸਾਫ਼ ਕਰ ਲਈਏ, ਇੱਧਰੋਂ ਸਾਫ਼ ਕਰਕੇ ਉਹ ਲਾ ਕੇ ਉਹਦੇ ਵਿੱਚ ਤੇ ਉਹਨੂੰ ਫਿੱਟ ਕਰਦੇ ਆ ਫਿਰ ਆਪਾਂ। ਤੇ ਫਿਰ ਨਾਲੇ ਆਪਾਂ ਆਹ ਬਦਲਣਾ। ਆਹ ਇਹਦੇ ਵਿੱਚ ਇੱਦਾਂ ਇੱਥੇ ਫਸਿਆ ਹੁੰਦਾ ਇਹ, ਆਹ ਇਹਦੇ ਵਿੱਚ ਜਾਂਦਾ ਇੱਦਾਂ। ਇਹਨੂੰ ਹੁਣ ਇਹਦੇ ਉੱਪਰ ਨਟ ਆਪਾਂ ਖੋਲ੍ਹ ਲਿਆ ਸੀਗਾ, ਉਹ 2 ਰਹਿ ਗਏ, ਇਹਨੂੰ ਖੋਲ੍ਹ ਕੇ ਕੱਢ ਕੇ ਨਵਾਂ ਲਾ ਕੇ ਤੇ ਉੱਪਰ ਦੀ ਫਿਰ ਆਪਾਂ ਲਾ ਦਿਆਂ ਦੂਜਾ। ਠੀਕ ਹੈ ਜੀ। ਚਲੋ ਬਾਕੀ ਦਿਖਾਉਣਾ ਫਿਰ ਮੈਂ ਕਰਕੇ ਆ ਸਾਫ਼ ਸੂਫ ਕਰ ਲਾਂ, ਸਾਫ਼ ਕਰਕੇ ਫਿਰ ਫਿੱਟ ਕਰਦੇ ਇਹਨੂੰ ਤੇ ਅੱਗੇ ਦੱਸਦੇ ਹਾਂ। ਜੇ ਆਪਾਂ ਆਹ ਕੱਢਤੀਆਂ ਜਿਹੜੀਆਂ ਪੁਰਾਣੀਆਂ ਇਹ ਇੱਦਾਂ ਹਾਰਡ ਹੋ ਜਾਂਦੀਆਂ ਇਹ ਜਿਵੇਂ ਬਹੁਤ ਹਾਰਡ ਹੋ ਜਾਂਦੀਆਂ। ਜਿਵੇਂ ਨਵੀਆਂ ਆਪਾਂ ਪਾਤੀਆਂ ਇੱਥੇ ਤੇ ਇਹ ਹਾਰਡ ਹੋ ਕੇ ਦੇਖੋ ਪਤਲੀਆਂ ਬਣ ਜਾਂਦੀਆਂ। ਫਿਰ ਹਾਰਡ ਤੇਲ ਆਇਆ ਇੱਦਾਂ ਟੁੱਟਣ ਲੱਗ ਜਾਂਦੀਆਂ, ਇੱਥੋਂ ਤੇਲ ਨਿਕਲ ਕੇ ਵਿੱਚ ਉਹਦੇ ਜਾਣ ਲੱਗ ਜਾਂਦਾ। ਇਹ ਚੇਂਜ ਨਹੀਂ ਕਰਦੇ ਕੋਈ। ਤੇ ਆਹ ਉੱਪਰਲੀਆਂ ਹੈਗੀਆਂ ਆਹ ਵਾਲੀਆਂ, ਇਹ ਆਹ ਜਿਹੜੀਆਂ ਇੱਧਰ ਆਹ ਪਾਵਾਂਗੇ ਇੱਥੇ ਤੇ ਆਹ ਇਹਦੇ 'ਤੇ ਜਾਊਗਾ। ਤੇ ਚਲੋ ਇਹਨੂੰ ਕਰ ਲਈਏ ਫਿੱਟ ਤੇ ਦੱਸਦੇ ਆ ਤੁਹਾਨੂੰ ਦਿਖਾਉਣੇ ਅੱਗੇ। ਹਾਂਜੀ ਆਪਾਂ ਇਹਦੇ 'ਤੇ ਰੱਖ ਲਿਆ। ਇਹਨੂੰ ਹੁਣ ਆਪਾਂ ਹੌਲੀ ਹੌਲੀ ਸੈੱਟ ਕਰਕੇ ਆ ਲਾਈਟ ਫੜ ਨਾਲ ਇੱਧਰ ਨਾ ਮੇਕ ਸ਼ੋਰ ਕਰ ਲੈਣੇ ਆ। ਮਤਲਬ ਕਿ ਆ ਤੁਹਾਡੇ ਜਿਵੇਂ ਹੁਣ ਆਪਣਾ ਇੱਧਰ ਵਿੱਚ ਫਸਿਆ ਸੀ ਇਹ ਫਿਰ ਥੱਲੇ ਬਹਿੰਦਾ ਨਹੀਂ, ਇਹਨੂੰ ਹੌਲੀ ਹੌਲੀ ਸੈੱਟ ਕਰਨਾ ਪੈਂਦਾ ਕਿਉਂਕਿ ਆ ਸੈੱਟ ਸਿੱਧੇ ਜਾਣਾ। ਲੱਤਾਂ ਬਾਹਾਂ ਜਿਹੀਆਂ ਬਾਹਲੀਆਂ ਇਹਦੀਆਂ, ਇਹਨੂੰ ਹੌਲੀ ਹੌਲੀ ਆਹ ਦੇਖੋ ਵੀ ਜਿਵੇਂ ਫਸਿਆ ਸੀ, ਜਦੋਂ ਸੈੱਟ ਬਹਿ ਗਏ ਨੇ ਆਪੇ ਹੀ ਹੌਲੀ ਥੱਲੇ ਜਾ ਵੜਦਾ। ਜੇ ਆਹ ਨਾ ਆਪਾਂ ਉਹ ਸੈੱਟ ਕਰ ਲਏ ਸੀਗੇ ਤੇ ਹੁਣ ਇਹਨਾਂ ਨੂੰ ਸਾਰੇ ਨਟ ਇੱਕੋ ਜਿਹੇ ਬਰਾਬਰ ਥੋੜ੍ਹੇ ਸਾਰੇ, ਕਿਉਂਕਿ ਇਹਨੇ ਹੌਲੀ ਹੌਲੀ ਕਿਉਂਕਿ ਸਪਰਿੰਗ ਲੋਡ ਇਹ 'ਤੇ ਹੋ ਜਾਂਦੇ ਨੇ, ਇਹ ਟਾਈਟ ਹੋ ਜਾਂਦੇ ਆ ਸਪਰਿੰਗ, ਕਿਉਂਕਿ ਬਾਲ ਸਾਰੇ ਉੱਪਰ ਆ ਜਾਂਦੇ ਆ। ਕਿਉਂਕਿ ਪਹਿਲਾਂ ਹੁਣ ਆਪਣੇ ਕੋਈ ਬਾਲ ਦੱਬੇ ਹੁੰਦੇ ਆ, ਕੋਈ ਉੱਪਰ ਹੁੰਦੇ ਆ, ਤੇ ਉਹ ਦੱਬੇ ਜਾਂਦੇ ਫਿਰ ਉਹ ਹੋ ਜਾਂਦੇ ਟਾਈਟ ਹੋ ਜਾਂਦੇ। ਤਾਂ ਆਪਣਾ ਉਹਨੂੰ ਕੀ ਕਹਿੰਦੇ ਆ, ਸਾਰਿਆਂ ਨੂੰ ਮਤਲਬ ਕਿ ਹੌਲੀ ਹੌਲੀ ਥੋੜ੍ਹੇ ਸਾਰਿਆਂ ਨੂੰ ਹੌਲੀ ਹੌਲੀ ਕੱਸਣਾ, ਫਿਰ ਹੌਲੀ ਹੌਲੀ ਸੈੱਟ ਸਾਰੇ ਬਰਾਬਰ ਮਤਲਬ ਕਿ ਥੋੜ੍ਹੇ ਇੱਦਾਂ ਥੋੜ੍ਹੇ ਸਾਰੇ ਕੱਸਦੇ ਜਾਓ। ਸਾਰੇ ਨਟ ਜਿੰਨੇ ਵੀ ਆ ਆਹ 12 ਦੇ ਆ, 1 2 3 4 5 6 7 8 9 10 ਮਿੰਟ ਪਾਉਣਾ 11 12 ਆਹ 10 ਦੇ ਆ। ਤੇ ਇਹਨਾਂ ਨੂੰ ਹੌਲੀ ਹੌਲੀ ਟਾਈਟ ਕਰਕੇ ਤੁਹਾਨੂੰ ਫਿਰ ਅੱਗੇ ਦਿਖਾਉਂਦੇ ਹਾਂ। ਹਾਂਜੀ ਆ ਆਪਾਂ ਕਰਤਾ ਫਿੱਟ ਤੇ ਇਹਦੇ 10 ਦੇ ਹੈਗੇ ਇੱਧਰਲੇ। ਆਹ ਵੇਖਿਓ ਜਾਣੀ ਸਾਰੇ ਆਪਾਂ ਬਰਾਬਰ ਕਸਿਆ ਪਹਿਲਾਂ ਥੋੜ੍ਹੇ ਸਾਰਿਆਂ ਨੂੰ ਕੱਸਦੇ ਸਾਰਾ ਜਦੋਂ ਸੈੱਟ ਬਹਿ ਗਿਆ ਉਸ ਤੋਂ ਬਾਅਦ ਟਾਈਟ ਕਰਦੇ ਹਾਂ। ਇਕੱਲਾ ਨਟ ਕੋਈ ਵੀ ਟਾਈਟ ਨਹੀਂ ਕਰਨਾ। ਹੁਣ ਆਪਾਂ ਫਾਈਨਲੀ ਆਪਾਂ ਬਸ ਇਹ ਟਾਈਟ ਕਰਤੇ 10 ਦੇ ਆ।
4 ਨਟ, 4 ਇਹ ਦੱਸਦੇ ਆ ਤੇ 2 ਆਹ ਦੱਸਦੇ ਤੇ ਆ ਆਪਣੇ ਹੈਗੇ 12 ਦੇ ਸਾਰੇ। ਇਹ ਜਿਹੜੇ ਲੰਮੇ ਨਟ ਆ ਉਹ ਇਧਰਲੀ ਸਾਈਡ ਆ ਤੇ ਆ ਥੋੜੇ ਛੋਟੇ ਆ, ਥੋੜਾ ਫਰਕ ਇਹਨਾਂ ਦਾ। ਜਾਣੀ ਆ ਇਧਰਲੀ ਸਾਈਡ ਲੰਮੇ ਆ, ਇਧਰਲੀ ਸਾਈਡ ਛੋਟੇ। ਜੇ ਬਾਹਰ ਜਾਣੀ ਕਿ ਨਿਕਲ ਜਾਣ ਤਾਂ ਬੰਦਾ ਯਾਦ ਰਹਿ ਜਾਂਦਾ। ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਦੁਬਾਰਾ ਫਾਈਨਲ ਟਾਈਟ ਕਰ ਦੇਣੇ। ਠੀਕ ਹੈ ਜੀ, ਇਹ ਹੋ ਗਿਆ। ਤੇ ਹੁਣ ਆਪਾਂ ਇਹਦਾ ਟਾਪਾ ਇਹਦਾ ਬਾਅਦ ਚ ਲਾਵਾਂਗੇ। ਇਹਦੀਆਂ ਆਪਾਂ ਹੁਣ ਟੈਪਟਾਂ ਸੈੱਟ ਕਰਾਂਗੇ। ਦੇਖਦੇ ਹਾਂ, ਸਾਰੀ ਚੈੱਕ ਕਰਦੇ ਹਾਂ ਇਹਨਾਂ ਨੂੰ ਸੈੱਟ ਕਰਕੇ, ਕਿਉਂਕਿ ਆਪਾਂ ਖੋਲ੍ਹਿਆ ਵੀ ਸੀਗਾ ਉਹਦੇ ਕਰਕੇ ਫਿਰ ਆਪਾਂ ਥੋੜ੍ਹੀ ਬਹੁਤੀ ਕਈ ਵਾਰੀ ਫਰਕ ਪੈ ਜਾਂਦਾ। ਬਾਕੀ ਹੁਣ ਪਤਾ ਨਹੀਂ ਪਹਿਲਾਂ ਹੋਈ ਸੈੱਟ ਹੋਈਆਂ ਕਿ ਨਹੀਂ ਹੋਈਆਂ। ਆਪਾਂ ਹੁਣ ਇਹਨੂੰ ਖੋਲ੍ਹਿਆ ਤਾਂ ਆਪਾਂ ਇਹਨੂੰ ਸਾਰੀਆਂ ਕਰਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿਵੇਂ ਕਰ ਰਹੇ ਹਾਂ। ਤੇ ਇਹ ਹੋ ਗਿਆ। ਆਪਾਂ ਹੁਣ ਆਹ ਵਾਲਾ ਉਹ ਲਾ ਲਈਏ, ਡਿਸਟਰੀਬਿਊਟਰ ਫਿੱਟ ਕਰ ਦਈਏ। ਡਿਸਟਰੀਬਿਊਟਰ ਫਿੱਟ ਕਰਕੇ ਫਿਰ ਆਪਾਂ ਇਹਨੂੰ ਘੁਮਾ ਕੇ ਇਹਦੀ ਟੈਪਟਾ ਸੈੱਟ ਕਰਕੇ ਤੇ ਫਿਰ ਉੱਪਰੋਂ ਵਾਲ ਕਵਰ ਉੱਪਰ ਫਿਰ ਲਾਵਾਂਗੇ। ਚਲੋ ਦੱਸਦੇ ਹਾਂ ਤੁਹਾਨੂੰ, ਉਹ ਕਰ ਲਈਏ ਫਿੱਟ। ਉਹ ਵੀ ਬਸ ਉਹਦੇ 3 ਨਾਟ ਹੀ ਹੈਗੇ ਆ। ਆ ਜਾ ਇਹਦੇ ਇੱਦਾਂ ਜਾਣਾ, 1 2 3 ਇਹਦੇ 12 ਦੇ ਆ, 1 2 3 ਇੱਥੇ ਕੋਨੇ ਇਹਦੇ ਵਿੱਚ। ਤੇ ਇਹਨੂੰ ਆਪਾਂ ਸਿਲੰਡਰ 1 ਤੇ ਟੌਪ ਡੈਡ ਸੈਂਟਰ ਕਰਕੇ ਸਿਲੰਡਰ 1 ਤੇ ਇਹਨੂੰ ਆਪਾਂ ਸਿਲੰਡਰ 1 ਤੇ ਕਰ ਆਉਣਾ ਚਾਹੀਦਾ, ਕਿਉਂਕਿ ਘੁੰਮ ਕੇ ਵੀ ਇਧਰੋਂ ਐਂ ਵੀ ਲੱਗ ਸਕਦਾ ਹੈ ਕਿ ਤੁਸੀਂ ਇਹਨੂੰ ਐਂ ਕਰਕੇ ਲਾਤਾ ਰੌਂਗ ਹੋ ਜਾਣੀ ਹੈ ਟਾਈਮਿੰਗ। ਤੇ ਇਹਨੂੰ ਆਪਾਂ ਇੱਥੇ ਇਹਦਾ ਸਿਲੰਡਰ 1 ਉਸ ਹਿਸਾਬ ਨਾਲ ਉਹਨੂੰ ਉਧਰੋਂ ਟੌਪ ਡੈਡ ਸਿਲੰਡਰ ਨੰਬਰ 1 ਟੌਪ ਤੇ ਕਰਕੇ ਫਿਰ ਆਪਾਂ ਇਹਦੀ ਪੋਜੀਸ਼ਨ ਜਿੱਥੇ ਆਊਗੀ ਇੱਕ ਸਿਲੰਡਰ 1 ਦੇ ਨੰਬਰ ਦੇ ਹਿਸਾਬ ਨਾਲ, ਤਾਂ ਉਹਦੀ ਆਪਾਂ ਉਸ ਹਿਸਾਬ ਨਾਲ ਉਹਨੂੰ ਫਿੱਟ ਕਰਦੇ ਹਾਂ। ਇਹਨੂੰ ਸਿਲੰਡਰ ਕਰ ਲਈਏ ਟੌਪ ਡੈਡ ਤੇ ਫਿਰ ਇਹ ਫਿੱਟ ਕਰਕੇ ਫਿਰ ਆਪਾਂ ਟੈਪਟਾ ਸੈੱਟ ਕਰਦੇ ਹਾਂ ਤੇ ਬਾਅਦ ਚਲਾਵਾਂਗੇ ਆਪਾਂ ਟਾਪਾ ਦੂਜਾ। ਓਕੇ ਜੀ, ਹਾਂਜੀ ਆ ਆਪਾਂ ਟੌਪ ਡੈਡ ਸੈਂਟਰ ਕਰ ਲਿਆ। ਇਹਦਾ ਜੇ ਮੰਨ ਲਾ ਤਾਂ ਨਹੀਂ ਤੁਹਾਨੂੰ ਮਾਰਕ ਦਾ ਪਤਾ ਲੱਗਦਾ ਤਾਂ ਆ ਹੁਣ ਆਪਾਂ ਟੌਪ ਡੈਡ ਸੈਂਟਰ ਆ ਗਿਆ। ਹੁਣ ਆਪਾਂ ਮਾੜਾ ਜਿਹਾ ਵੀ ਇੱਧਰ ਕਰਾਂਗੇ, ਇਹ ਥੱਲੇ ਨੂੰ ਜਾਂਦਾ ਤੇ ਇਹਨੂੰ ਆਪਾਂ ਇੱਥੇ ਰੁਕ ਗਿਆ। ਹੁਣ ਜੇ ਉਦੋਂ ਗਾਹ ਨਾ ਗਿਆ ਫਿਰ ਇਹ ਥੱਲੇ ਜਾਣ ਲੱਗਣਾ। ਇਹ ਮਤਲਬ ਕਿ ਜਿੱਥੇ ਆ ਕੇ ਸਹੀ ਉੱਪਰ ਕਰ ਗਿਆ, ਜਿੱਥੋਂ ਉਦੋਂ ਗਾਹ ਲੰਘਦਾ ਫਿਰ ਥੱਲੇ ਜਾਂਦਾ, ਜੇ ਪਿੱਛੇ ਮੁੜਦੇ ਫਿਰ ਥੱਲੇ ਜਾਂਦਾ। ਤੇ ਇੱਥੇ ਆਪਣਾ ਸਹੀ ਹੁਣ ਸਿਲੰਡਰ ਨੰਬਰ ਆਪਾਂ ਨੂੰ ਉੱਪਰ ਪਤਾ ਲੱਗ ਗਿਆ ਵੀ ਆ ਗਿਆ ਟੌਪ ਤੇ। ਬਾਕੀ ਇਹਦਾ ਇੱਥੇ ਆ ਮਾਰਕ ਆ ਪੁਲੀ ਤੇ, ਉਹ ਇੱਥੇ ਹੁਣ ਸ਼ਾਇਦ ਕਲੀਅਰਲੀ ਦਿਸਣਾ ਨਹੀਂਗਾ। ਬਾਕੀ ਆਪਾਂ ਨੂੰ ਹੁਣ ਇਹ ਪਤਾ ਲੱਗ ਗਿਆ ਵੀ ਆਪਣਾ ਸਿਲੰਡਰ ਨੰਬਰ ਕਿਉਂਕਿ ਆਪਾਂ ਨੂੰ ਕੈਮ ਵਾਲੀ ਟਾਈਮਿੰਗ ਨਹੀਂ ਦਿੰਦੀ, ਕਵਰ ਲੱਗਿਆ ਹੋਇਆ ਕਰੈਂਕ ਵਾਲੀ ਤਾਂ ਆਪਾਂ ਨੂੰ ਪਤਾ ਲੱਗ ਗਿਆ ਥੱਲੇ। ਪਰ ਹੁਣ ਆਪਾਂ ਨੂੰ ਉਹ ਆ ਗਿਆ ਵੀ ਆਪਣਾ ਜਿਹੜਾ ਸਿਲੰਡਰ ਨੰਬਰ 1 ਆ ਉਹ ਟੌਪ ਤੇ ਆ ਗਿਆ। ਠੀਕ ਹੈ ਜੀ, ਇਹ ਆਪਾਂ ਟੌਪ ਤੇ ਕਰ ਲਿਆ। ਤੇ ਦੂਜਾ ਇਹਦਾ ਹੁਣ ਪਤਾ ਲੱਗਦਾ ਆਪਾਂ ਨੂੰ, ਇਹਦੀਆਂ ਆਹ ਟੈਪਟਾਂ ਜਿਹੜੀਆਂ ਆ ਲੂਜ਼ ਹੋ ਗਈਆਂ, ਇਹ ਥੋੜ੍ਹੀਆਂ ਟਾਈਟ ਆਪਾਂ ਇਹਨੂੰ ਸੈੱਟ ਕਰਦੇ ਹਾਂ। ਟਾਈਟ ਆ ਥੋੜ੍ਹੀਆਂ ਇਹਨਾਂ ਨੂੰ ਢਿੱਲੀਆਂ ਕਰਾਂਗੇ। ਹੁਣ ਇਹਦੀਆਂ ਇੱਕ ਦੀਆਂ ਕਰਦੇ ਹਾਂ, ਫਿਰ ਗੇੜਾ ਦੇ ਕੇ ਗਾਂ ਫਿਰ ਦੂਜੇ ਕਰਾਂਗੇ। ਆਹ ਹੁਣ ਟਾਈਟ ਆ ਕਿਉਂਕਿ ਇੱਦਾਂ ਆਈ ਠੀਕ ਹੈ ਜੀ। ਤੇ ਹੁਣ ਆਪਾਂ ਉਹ ਡਿਸਟਰੀਬਿਊਟਰ ਫਿੱਟ ਕਰਦੇ ਹਾਂ। ਡਿਸਟਰੀਬਿਊਟਰ ਫਿੱਟ ਕਰਕੇ ਫਿਰ ਉਦੋਂ ਬਾਅਦ ਆਪਾਂ ਇਹਦੀਆਂ ਟੈਪਟਾਂ ਸੈੱਟ ਕਰਦੇ ਹਾਂ ਤੇ ਫਿਰ ਤੁਹਾਨੂੰ ਉੱਥੇ ਦਿਖਾਉਂਦੇ ਹਾਂ। ਹਾਂਜੀ ਆਹ ਇਹਦੀ ਨਿਸ਼ਾਨੀ ਆ ਸਿਲੰਡਰ ਨੰਬਰ 1 ਤੇ। ਹੁਣ ਕਿਉਂਕਿ ਆਹ ਲਾਈਨ ਨੂੰ ਲਾਈਨ ਮੈਚ ਕਰਦੀ ਆ ਤੇ ਇਹਦਾ ਆਪਾਂ ਨੂੰ ਸਿਲੰਡਰ ਨੰਬਰ 1 ਤੇ ਇਹ ਹੁਣ ਮੈਂ ਤੁਹਾਨੂੰ ਦਿਖਾਉਣਾ। ਪੁਰਾਣੇ ਦਾ ਆਪਾਂ ਖੋਲ੍ਹਿਆ ਕਵਰ ਤੇ ਮੇਕ ਸ਼ੋਰ ਕਰਨ ਲਈ ਆਹ ਤੁਹਾਡਾ ਇੱਥੇ ਆ ਗਿਆ। ਠੀਕ ਹੈ ਜੀ, ਇੱਧਰੋਂ ਇਹ ਆਹ ਤੁਹਾਡਾ ਲਾਈਨ ਹੋ ਗਿਆ ਤੇ ਇਹਦੇ 'ਚ ਆਪਣਾ ਸਿਲੰਡਰ ਨੰਬਰ 1 ਆ ਵਾ। ਇਹਨੂੰ ਇਹਦੇ 'ਤੇ ਆਉਣਾ ਚਾਹੀਦਾ। ਇਹ ਆਹ ਦੇਖੋ ਇੱਥੇ ਆ ਗਿਆ। ਆਹ ਜਦੋਂ ਆਪਾਂ ਕਵਰ ਇਹਦੇ 'ਤੇ ਲਾਉਣਾ ਤਾਂ ਇਹਨੇ ਇੱਥੇ ਆ ਜਾਣਾ ਇਹਦੇ ਬਰਾਬਰ। ਤੇ ਇਹ ਆਪਣਾ ਸਿਲੰਡਰ ਨੰਬਰ 1 ਆ। ਠੀਕ ਹੈ ਜੀ, ਇਹ ਹੁਣ ਓਰੀਜਨਲ ਜਿਹੜੀਆਂ ਹੁੰਦੀਆਂ ਉਹਨਾਂ ਦੇ ਉੱਪਰ ਲਿਖਿਆ ਹੁੰਦਾ, ਇੱਥੇ ਕਵਰ ਇਹਦੇ 'ਤੇ ਵੀ ਲਿਖਿਆ ਹੁੰਦਾ ਤੇ ਵਾਇਰਾਂ 'ਤੇ ਵੀ ਲਿਖਿਆ ਹੁੰਦਾ। ਤੇ ਇਹਦੇ 'ਚ ਹੁਣ ਆਪਾਂ ਜਿਹੜੀ ਲੰਮੀ ਵਾਇਰ ਆ ਇਹ ਆ ਸਿਲੰਡਰ ਨੰਬਰ 1 ਦੀ, ਕਿਉਂਕਿ ਇਹਨੇ ਇੱਥੇ ਆਉਣਾ। ਠੀਕ ਹੈ ਜੀ,
ਤੇ ਇਹਨੂੰ ਆ ਗਿਆ ਮੈਚ ਕਰ ਗਿਆ ਸਿਲੰਡਰ ਨੰਬਰ 1 ਤੇ ਇੱਥੇ ਇਹਦੇ ਪੁਆਇੰਟ ਤੇ ਆ ਗਿਆ ਤੇ ਇਧਰੋਂ ਆਪਣਾ ਆਹ ਲਾਈਨ ਕਰਦਾ। ਜਿਵੇਂ ਆਪਾਂ ਖੋਲ ਲਿਆ ਘੁੰਮ ਗਿਆ ਬਾਈ ਚਾਂਸ ਆਪਾਂ ਨੂੰ ਪਤਾ ਲਾਉਣਾ ਉਧਰੋਂ ਸਿਲੰਡਰ ਨੰਬਰ 1 ਕਰ ਲਓ। ਇਹਨੂੰ ਆਹ ਤੁਹਾਨੂੰ ਕਵਰ ਖੋਲ੍ਹਣ ਦੀ ਲੋੜ ਨਹੀਂ, ਇਹਨੂੰ ਘੁਮਾ ਕੇ ਇੱਥੇ ਕਰ ਲਓ, ਇਹ ਤੁਹਾਡਾ ਸਿਲੰਡਰ ਨੰਬਰ 1 ਤੇ ਆ ਜਾਂਦਾ। ਜੇ ਹੁਣ ਇਹਨੂੰ ਆਪਾਂ ਘੁਮਾ ਦਾਂਗੇ, ਜੇ ਮੰਨ ਲਓ ਇੱਧਰ ਆ ਗਿਆ ਇਹ ਤਾਂ ਉਹ ਚੇਂਜ ਹੋ ਗਈ ਇਹਦੀ ਪੋਜੀਸ਼ਨ, ਦੁਬਾਰਾ ਘੁੰਮ ਗਿਆ ਆਊਗਾ ਜਦੋਂ ਇੱਥੇ ਫਿਰ ਇਹ ਲਾਈਨ ਹੋ ਗਿਆ ਫਿਰ ਇਹਨੇ ਉੱਥੇ 1 ਤੇ ਆ ਜਾਣਾ। ਠੀਕ ਹੈ ਜੀ, ਇਹੀ ਇਹਦਾ ਹੈਗਾ ਵਾ। ਇਹਨੂੰ ਸਿਲੰਡਰ ਨੰਬਰ 1 ਤੇ ਕਰਕੇ ਆਹ ਲਾਈਨ ਇਹਦੇ ਨਾਲ ਮੈਚ ਕਰਦੀ ਹੈ। ਉੱਧਰੋਂ ਪਹਿਲਾ ਸਿਲੰਡਰ ਆਪਣਾ ਟੌਪ ਡੈਡ 'ਤੇ ਹੈ ਤੇ ਇਹਨੂੰ ਆਪਾਂ ਬਸ ਇੱਥੇ ਲਾਈਨ ਕਰਕੇ ਫਿੱਟ ਕਰ ਦੇਣਾ, ਫਿਰ ਆਪਾਂ ਨੂੰ ਟਾਈਮਿੰਗ ਦੀ ਪ੍ਰੋਬਲਮ ਨਹੀਂ ਹੋਊਗੀ। ਹਾਂਜੀ ਆਪਾਂ ਇੱਦਾਂ ਨਾ ਇਹਦੇ 'ਚ ਫੀਲਰ ਗੇਜ ਵਿੱਚ ਪਾ ਕੇ ਤੇ ਇਹਨੂੰ ਚੈੱਕ ਕਰਨਾ ਵੀ ਕਿੰਨੀ ਮੰਨ ਲਓ ਉਹਦੇ 'ਚ ਇਹ ਨਾ ਤਾਂ ਜ਼ਿਆਦਾ ਇਹਦੇ ਵਿੱਚ ਐ ਟਾਈਟ ਹੋਣੀ ਚਾਹੀਦੀ ਆ, ਨਾ ਹੀ ਇਹ ਲੂਜ਼ ਹੋਣੀ ਚਾਹੀਦੀ ਆ। ਜੇ ਹੁਣ ਆਪਣਾ ਲੂਜ਼ ਆ ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਟ ਕਰਦੇ ਹਾਂ। ਪਹਿਲਾਂ ਟਾਈਟ ਸੀ, ਪਹਿਲਾਂ ਹੀ ਟਾਈਟ ਸੀਗੀ ਇੱਥੇ ਅਤੇ ਲਾਈਟ ਵੀ ਫੜ ਲਾ ਇਹਨਾਂ ਦਾ ਆਉਂਦਾ ਨਾ ਵਿੱਚ। ਹੁਣ ਆਪਾਂ ਇੱਦਾਂ ਫੀਲ ਕਰਾਂਗੇ ਜੀ ਨਾ, ਬਸ ਤੁਸੀਂ ਮਤਲਬ ਕਿ ਨਾ ਤਾਂ ਟਾਈਟ ਹੋਵੇ ਜ਼ਿਆਦਾ, ਇਹਨੂੰ ਸਕਰੂ ਡਰਾਈਵਰ ਨਾਲ ਇਹਨੂੰ ਤੁਸੀਂ ਆਪਾਂ ਲੂਜ਼ ਕਰ, ਜਿਵੇਂ ਹੁਣ ਲੂਜ਼ ਹੋ ਗਿਆ, ਹੁਣ ਜ਼ਿਆਦਾ ਲੂਜ਼ ਹੋ ਗਈ ਵਿੱਚ। ਠੀਕ ਹੈ ਜੀ, ਅਤੇ ਆਪਣੀ ਆ ਦੇਖੋ ਆਪਣੀ ਇਹ ਵੀ ਆ ਜ਼ਿਆਦਾ ਵੱਧ ਗਈ। ਇਹਨੂੰ ਆਪਾਂ ਵਿੱਚ ਫੀਲਰ ਗੇਜ ਪਾ ਕੇ ਇਹਨੂੰ ਉਨਾ ਕੁ ਆਪਾਂ ਕਰਨਾ ਵਾ ਜਿਹੜਾ ਨਾਲ ਟੱਚ ਕਰ ਗਿਆ ਟਾਈਟ ਗੇੜਾ, ਨਹੀਂ ਤਾਂ ਬਸ ਰੁਕ ਗਿਆ ਸਕਰੂ ਡਰਾਈਵਰ। ਅਤੇ ਇਹਨੂੰ ਆਪਾਂ ਖਿੱਚ ਕੇ ਥੋੜ੍ਹਾ ਜਿਹਾ ਦੇਖਣਾ ਹੈ, ਬਸ ਇੰਨੀ ਕੁ ਥੋੜ੍ਹੀ ਇੱਦਾਂ ਜਿਹੜੀ ਹੋਵੇ ਥੋੜ੍ਹੀ ਜਿਹੀ ਈਜ਼ੀ ਹੈ, ਬਸ ਆ ਨਿਕਲਦੀ ਹੋਵੇ, ਨਾ ਜ਼ਿਆਦਾ ਲੂਜ਼ ਹੋਵੇ ਨਾ ਟਾਈਟ ਹੋਵੇ ਵਾਲੀ। ਠੀਕ ਹੈ ਜੀ, ਇਹਨੂੰ ਇੱਥੇ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਇਹਦਾ ਲੋਕ ਨਟ ਆ ਜਿਹੜਾ ਟਾਈਟ ਕਰ ਦੇਣਾ। ਇਹਨੂੰ ਇਹ ਦੱਸਦੇ ਹੈਗੇ ਆ, ਇਹਨੂੰ ਆਪਾਂ ਸਕਰੂ ਡਰਾਈਵਰ ਨਾਲ ਫੜ ਲੈਣਾ ਵਿਚਾਲੇ ਵੀ ਘੁੰਮੇ ਨਾ ਨਾਲ, ਕਿਉਂਕਿ ਨਾਲ ਘੁੰਮ ਜਾਂਦਾ। ਇਹਦੇ ਨਾਲ ਲੋਕ ਕਰ ਦੇਣਾ ਨਟ ਇਹਦਾ। ਫੀਲਰ ਗੇਜ ਵਿੱਚ ਹੀ ਆਪਾਂ ਰੱਖਣੀ ਆ, ਉਹਨਾਂ ਚਿਰ ਕੱਢਣੀ ਨਹੀਂ ਗੀ। ਉਸ ਤੋਂ ਬਾਅਦ ਇਹਨੂੰ ਇਹ ਚੈੱਕ ਕਰ ਲੈਣਾ। ਠੀਕ ਹੈ ਜੀ, ਅਤੇ ਨਟ ਆਪਾਂ ਕਰ ਦਈਏ ਟਾਈਟ। ਠੀਕ ਹੈ ਜੀ, ਇਹ ਇੱਦਾਂ ਹੋਣੀ ਚਾਹੀਦੀ ਆ, ਨਾ ਜ਼ਿਆਦਾ ਟਾਈਟ ਹੋਵੇ ਨਾ ਹੀ ਜ਼ਿਆਦਾ ਲੂਜ਼ ਹੋਵੇ। ਅਤੇ ਇਹ ਆਪਾਂ ਇੱਧਰਲੀ ਸਾਈਡ ਹੈਗੀ ਇਹਦੀ ਐਗਜ਼ਾਸਟ ਵਾਲੀ, ਇੱਧਰਲੀ ਸਾਈਡ ਇਨਟੇਕ ਵਾਲੀ ਆ। ਠੀਕ ਹੈ ਜੀ, ਅਤੇ ਆਹ ਐਗਜ਼ਾਸਟ ਵਾਲੀ ਆ। ਅਤੇ ਚਲੋ ਇਹ ਬਸ ਇੱਦਾਂ ਹੀ ਕਰਨੀਆਂ ਸਾਰੀਆਂ ਇਕੱਲੀ। ਉਹਨੂੰ ਉਦੋਂ ਬਾਅਦ ਹੁਣ ਜਦੋਂ ਆਪਾਂ ਹੁਣ ਪਹਿਲੇ ਸਿਲੰਡਰ ਦੇ ਲੂਜ਼ ਕਰਿਆ ਹੋਇਆ ਆਪਾਂ ਟੌਪ ਡੈਡ ਸੈਂਟਰ 'ਤੇ, ਟੌਪ ਡੈਡ ਸੈਂਟਰ 'ਤੇ ਕਰਕੇ ਤਾਂ ਇਹ ਆਪਾਂ ਦੋਨੇ ਸਾਈਡਾਂ ਦੀਆਂ ਇਹ ਕਰ ਲੈਣੀ। ਉਦੋਂ ਬਾਅਦ ਗੇੜਾ ਦੇ ਕੇ ਜਦੋਂ ਆਪਣੀ ਆਹ 2 ਨੰਬਰ ਹੋ ਗਈਆਂ ਲੂਜ਼, ਤੁਹਾਨੂੰ 2 ਨੰਬਰ 'ਤੇ 2 ਨੰਬਰ ਵਾਲੇ ਦੋਨੇ ਕਰ ਦਾਂਗੇ ਇਨਟੇਕ ਵਾਲੀਆਂ, ਆਪਣੇ ਐਗਜ਼ਾਸਟ ਵਾਲੀਆਂ ਅਤੇ ਇਨਟੇਕ ਵਾਲੀਆਂ। ਅਤੇ ਫਿਰ ਇੱਦਾਂ ਹੀ ਸਾਰੀਆਂ ਕਰਕੇ ਅਤੇ ਦਿਖਾਉਣੇ ਤੁਹਾਨੂੰ ਫਿਰ ਦੱਸ ਦਿਆਂਗੇ। ਹਾਂਜੀ ਆਪਾਂ ਉਹ ਟੈਪਟਾਂ ਕਰਤੀਆਂ ਸੈੱਟ, ਅਤੇ ਆਪਾਂ ਲਾਤੀਆਂ ਇਹਦੀਆਂ ਜਿਹੜੀਆਂ ਥੋੜ੍ਹੀਆਂ ਰਿੰਗ ਲੱਗਦੇ ਆ, ਅਤੇ ਆਪਾਂ ਤਾਂ ਗੈਸ ਕੱਟ ਦਾ। ਹੁਣ ਆਪਾਂ ਇਹਨੂੰ ਬਸ ਉੱਤੇ ਲਾਉਣਾ। ਠੀਕ ਹੈ ਜੀ, ਮਿਕਸਚਰ ਕਰਨਾ ਇਹਨਾਂ ਇਹ ਆਫਟਰ ਮਾਰਕੀਟ ਕਰਕੇ ਦੇਸੀ ਹੈਗਾ ਇਹਦੇ ਕਰਕੇ ਨਾ ਇਹ ਖੜਦਾ ਨਹੀਂ ਵਿੱਚ। ਮਿਕਸਚਰ ਕਰਨਾ ਵੀ ਨਿਕਲੇ ਨਾ ਇਹ। ਠੀਕ ਹੈ ਜੀ, ਆਹ ਤਾਂ ਲੱਗ ਗਈ, ਆਹ ਥੋੜ੍ਹਾ ਜਿਹਾ ਨਿਕਲਦਾ ਇੱਧਰ। ਮੈਨੂੰ ਇੱਕ ਵਾਰੀ ਧਿਆਨ ਇਹਦਾ ਹੋ ਗਿਆ ਵਿੱਚ ਬਹਿ ਕੇ ਫਿੱਟ ਹੋ ਗਿਆ, ਫਿਰ ਤਾਂ ਕਿਤੇ ਨਹੀਂ ਜਾਂਦਾ ਇਹ। ਹੁਣ ਇੱਕ ਵਾਰੀ ਆਪਾਂ ਇਹਨੂੰ ਥੋੜ੍ਹਾ ਜਿਹਾ ਬਚਾ ਕੇ ਜੀ
ਕੱਢਣ ਨੂੰ ਤਾਂ ਸੌਖਾ ਜਾਂਦਾ, ਲਾਉਣ ਨੂੰ ਥੋੜ੍ਹਾ ਜਿਹਾ ਕਿਉਂਕਿ ਇੱਕੋ ਡਿੱਗਦਾ ਨਾ। ਚਲੋ ਓਕੇ ਮੁੜ ਕਰ ਲਈਏ ਫਿੱਟ, ਤੁਹਾਨੂੰ ਦੱਸਦੇ ਆ ਥੋੜ੍ਹਾ ਜਿਹਾ ਦੇ ਰਿਹਾ ਟਰਬਲ ਜੀ, ਕਰਦੇ ਆ ਤਾਂ ਹੱਲ। ਹਾਂਜੀ ਗੱਡੀ ਆਪਣੀ ਹੋ ਗਈ ਰੈਡੀ, ਸਾਰਾ ਕੰਮ ਫਿੱਟ ਕਰਤਾ ਤੇ ਸਟਾਰਟ ਕਰਤੀ ਹੈ ਗੱਡੀ, ਸਹੀ ਹੈ ਬਿਲਕੁਲ। ਉਸੇ ਸੀਗਾ ਤੁਹਾਨੂੰ ਡਿਸਟਰੀਬਿਊਟਰ ਖਰਾਬ ਸੀਗਾ ਆਪਣਾ, ਕਿਉਂਕਿ ਡਿਸਟਰੀਬਿਊਟਰ ਨਹੀਂ ਮਤਲਬ ਕਿ ਇਹਦੇ ਵਿੱਚ ਜਿਹੜਾ ਕਰੈਂਕ ਸੈਂਸਰ ਹੁੰਦਾ ਉਹ ਇਹਦੇ ਵਿੱਚ ਹੀ ਹੁੰਦਾ, ਇਹ ਸਾਰਾ ਹੀ ਬਦਲਣਾ ਪੈਂਦਾ। ਇਹਦੇ ਵਿੱਚ 2-3 ਸੈਂਸਰ ਹੁੰਦੇ ਆ, ਕਰੈਂਕ ਸੈਂਸਰ ਹੁੰਦਾ, ਇੱਕ PDC ਸੈਂਸਰ ਹੁੰਦਾ ਤੇ ਇੱਕ ਮੇਰੇ ਕੋਲ ਹੋਰ ਜਿਹੜਾ ਹੁੰਦਾ ਮੈਨੂੰ ਯਾਦ ਨਹੀਂ, 3 ਹੁੰਦੇ ਆ ਉਹ ਇਹਦੇ ਵਿੱਚ ਹੀ ਹੁੰਦੇ, ਸਾਰਾ ਹੀ ਬਦਲਣਾ ਪੈਂਦਾ ਕਿਉਂਕਿ ਇਹਦਾ ਕੋਡ 4 ਕੋਡ ਆਉਂਦਾ ਸੀਗਾ, 4 ਜਿਹੜੇ ਸਿੰਗਲ ਡਿਜਿਟ ਕੋਡ ਹੀ ਆਉਂਦੇ ਆ, 4 ਨੰਬਰ ਕੋਡ ਸੀਗਾ ਤੇ ਉਹ ਆਪਾਂ ਇਹ ਬਦਲਤਾ। ਬਾਕੀ ਇਹਦੇ ਆ ਗੈਸ ਫਿਟ ਸੀਗਾ ਉਹ ਬਦਲਿਆ, ਕਿਉਂਕਿ ਉਹ ਇਹਦੇ ਵਿੱਚ ਜਾਂਦਾ ਸੀਗਾ, ਸਪਾਰਕ ਪਲੱਗ ਵਿੱਚ ਓਇਲ ਜਾਂਦਾ ਸੀਗਾ, ਉਹ ਬਦਲਿਆ ਤੇ ਗੱਡੀ ਆਪਣੀ ਬਿਲਕੁਲ ਫਿੱਟ ਹੋ ਗਈ। ਚੈੱਕ ਇੰਜਨ ਲਾਈਟ ਵੀ ਚਲੀ ਗਈ ਆ ਤੇ ਓਕੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਸ਼ੇਅਰ ਤੇ ਓਕੇ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।